ਸਲਾਮ ਅਲੈਕੁਮ ਜੀ। ਅੱਜ ਸਾਡਾ ਜੀ ਦੂਸਰਾ ਪੋਡਕਾਸਟ ਹੈ ਜੀ। ਉਹਦੇ ਵਿੱਚ ਸਾਡੇ ਮਹਿਮਾਨ ਨੇ ਜੀ ਚੌਧਰੀ ਅਮੀਨ ਗੁੱਜਰ ਸਾਹਿਬ। ਅਸੀਂ ਉਹਨਾਂ ਦੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ ਅਤੇ ਤੁਸੀਂ ਸੁਣਿਓ, ਇਨਸ਼ਾਅੱਲਾ ਮਜ਼ਾ ਆਊਗਾ ਜੀ। ਅਸਲਾਮ ਅਲੈਕੁਮ ਜੀ ਅਮੀਨ ਸਾਹਿਬ। ਵਾਲੇਕੁਮ ਸਲਾਮ ਜੀ। ਕੀ ਹਾਲ ਚਾਲ ਹੈ ਜੀ ਤੁਹਾਡੇ? ਠੀਕ, ਅੱਲਾ ਦਾ ਸ਼ੁਕਰ। ਹੋਰ ਸਿਹਤ ਸੁਹਤ ਠੀਕ ਹੈ ਜੀ? ਹਾਂਜੀ, ਬਿਲਕੁਲ ਠੀਕ। ਅੱਛਾ ਅਮੀਨ ਸਾਹਿਬ, ਤੁਸੀਂ ਸਾਨੂੰ ਆਪਣੇ ਨਾ ਅਬਾਓ ਅਜਦਾਦ ਦੇ ਬਾਰੇ 'ਚ ਵੀ ਦੱਸਣਾ ਵਾ, ਜਿਹੜਾ ਹੁਣ ਮੌਜੂਦਾ ਪਿੰਡ ਆ ਇਹਦੇ ਬਾਰੇ 'ਚ ਵੀ ਦੱਸਣਾ ਵਾ, ਅਤੇ ਇੰਡੀਆ 'ਚੋਂ ਜਿੱਥੇ ਤੁਸੀਂ ਮਾਈਗ੍ਰੇਟ ਕਰਕੇ ਆਏ ਹਾਂ ਉਹਦੇ ਬਾਰੇ 'ਚ ਵੀ ਦੱਸਣਾ ਵਾ ਜੀ। ਠੀਕ ਹੈ, ਅਤੇ ਮੈਨੂੰ ਜ਼ਰਾ ਇਹਦੇ ਬਾਰੇ 'ਚ ਥੋੜ੍ਹਾ ਜਿਹਾ ਦੱਸ ਦਿਓ ਜੀ ਹੁਣ। ਹਾਂਜੀ, ਮੈਂ ਲਖਮਾਨ ਭਾਈ ਇਸ ਤਰ੍ਹਾਂ ਆ ਵੀ ਇੰਡੀਆ ਦੇ, ਕਿਉਂਕਿ ਮੇਰੇ ਬਜ਼ੁਰਗ ਮਾਈਗ੍ਰੇਟ ਹੋ ਕੇ ਆਏ ਸੀ, ਮੈਂ ਤਾਂ ਜ਼ਿਆਦਾ ਨਹੀਂ ਉੱਥੇ ਦੀ ਹਿਸਟਰੀ ਜਾਣਦਾ। ਜੋ ਬਜ਼ੁਰਗਾਂ ਤੋਂ ਸੁਣਿਆ ਜੀ ਜੀ, ਉਹ ਇਹ ਆ ਵੀ ਉੱਥੇ ਸਾਡਾ ਪਿੰਡ ਸੀ ਗੁੱਜਰਪੁਰ ਕਲਾਂ, ਤਹਿਸੀਲ ਉਦੋਂ ਨਵਾਂ ਸ਼ਹਿਰ ਹੁੰਦੀ ਸੀ ਅਤੇ ਜ਼ਿਲ੍ਹਾ ਹੁੰਦਾ ਸੀ ਉਹਦਾ ਜਲੰਧਰ। ਜਲੰਧਰ ਅੱਜ ਕੱਲ੍ਹ ਸ਼ਾਇਦ ਉਹਦਾ ਨਾਮ ਚੇਂਜ ਕਰਕੇ ਸ਼ਾਇਦ ਨਵਾਂ ਸ਼ਹਿਰ ਨੂੰ ਵੀ ਜ਼ਿਲ੍ਹਾ ਬਣਾ ਦਿੱਤਾ ਗਿਆ ਹੈ, ਉਹਦਾ ਨਾਮ ਵੀ ਸ਼ਾਇਦ ਸ਼ਹੀਦ ਭਗਤ ਸਿੰਘ ਨਗਰ ਰੱਖਿਆ ਗਿਆ ਹੈ। ਅਤੇ ਉਹ ਜਦੋਂ ਵੀ ਪਾਰਟੀਸ਼ਨ ਹੋਈ ਆ, ਬਜ਼ੁਰਗ ਅਕਸਰ ਛੋਟੇ ਸੀਗੇ ਅਸੀਂ, ਸਾਨੂੰ ਸੁਣਾਉਂਦੇ ਹੁੰਦੇ ਸੀ ਉਸਦੀਆਂ ਕਹਾਣੀਆਂ। ਬਲਕਿ ਮੇਰੀ ਦਾਦੀ, ਮੇਰਾ ਦਾਦਾ ਉਸ ਪਾਰਟੀਸ਼ਨ ਦੇ ਵਿੱਚ, ਬਲਕਿ ਮੇਰੇ ਦੋ ਫੁੱਫੀਆਂ ਉੱਥੇ ਹੀ ਅੱਲਾ ਨੂੰ ਪਿਆਰੀਆਂ ਹੋ ਗਈਆਂ ਸੀ। ਬੜੀ ਦਰਦਨਾਕ ਉਹਨਾਂ ਦੀ ਕਹਾਣੀ ਹੁੰਦੀ ਜਦੋਂ ਸੁਣਾਉਂਦੇ ਹੁੰਦੇ, ਬਲਕਿ ਬੜਾ ਦੁੱਖ ਹੁੰਦਾ ਸੀ ਜਦੋਂ ਸੁਣਾਉਂਦੇ ਹੁੰਦੇ ਸੀ ਉਹਨਾਂ ਨੂੰ। ਤਾਂ ਕਹਿੰਦੇ ਹੁੰਦੇ ਸੀ ਜਦੋਂ ਪਾਰਟੀਸ਼ਨ ਹੋਈ ਆ, ਇੰਨਾ ਖਾਣ ਪੀਣ ਦੀ ਤੰਗੀ ਹੁੰਦੀ ਸੀ ਵੀ ਅਸੀਂ ਨਾਲੀਆਂ ਦਾ ਪਾਣੀ ਤੱਕ ਪੀਂਦੇ ਰਹੇ। ਹਾਂਜੀ, ਇਹ ਸੂਰਤ ਹਾਲ ਸੀ। ਅੱਜ ਕੱਲ੍ਹ ਬਸ ਅਸੀਂ ਜੀ ਹੁਣ ਹਾਲ ਜਿਹੜਾ ਸਾਡਾ ਹੈਗਾ, ਸਾਡਾ ਚੱਕ ਹੈ 370 ਜੀਂਬੇ, ਪਹਿਲੇ ਨੂੰ ਘਣੀਆਂ ਸਿੱਖਾਂ ਵਾਲਾ ਵੀ ਕਿਹਾ ਜਾਂਦਾ ਸੀ, ਹੁਣ ਅੱਜ ਕੱਲ੍ਹ ਤਾਰਕਾਬਾਦ ਇਹਦਾ ਨਾਮ ਬਦਲ ਕੇ ਰੱਖਿਆ, ਤਹਿਸੀਲ ਗੋਜਰਾ ਆ, ਡਿਸਟ੍ਰਿਕਟ ਓਵਰਟੇਕ ਸਿੰਘ। ਅੱਛਾ ਅਮੀਨ ਸਾਹਿਬ, ਤੁਸੀਂ ਦੱਸਿਆ ਕਿ ਤੁਹਾਡੇ ਨਾਲ ਉੱਥੇ ਪਾਰਟੀਸ਼ਨ ਦੇ ਵਕਤ ਕਾਫੀ ਦਰਦਨਾਕ ਵਾਕਿਆਤ ਪੇਸ਼ ਆਏ ਤੁਹਾਡੀ ਫੈਮਿਲੀ ਦੇ ਨਾਲ, ਅਤੇ ਬੜੇ ਅਫਸੋਸ ਵਾਲੀ ਬਾਤ ਆ ਜੀ। ਬਾਕੀ ਤੁਸੀਂ ਦੱਸੋਗੇ ਫਿਰ ਇੱਥੇ ਆ ਕੇ ਤੁਸੀਂ ਕਿੱਦਾਂ ਆਪਣਾ ਕਰੀਅਰ ਸਟਾਰਟ ਕੀਤਾ ਜੀ? ਨਹੀਂ, ਇੱਥੇ ਆ ਕੇ ਮੈਂ ਲਗਮਾਨ ਆਪਣਾ ਕੈਰੀਅਰ ਨਹੀਂ, ਮੇਰੇ ਬਜ਼ੁਰਗ ਆਏ ਨੇ। ਮੇਰੀ ਤਾਂ ਤਰੀਕ ਪੈਦਾਇਸ਼ ਹੈਗੀ ਆ 1970 ਦੀ, ਅਤੇ ਬਜ਼ੁਰਗ ਨੇ ਕੈਰੀਅਰ ਸ਼ੁਰੂ ਕੀਤਾ ਜਦੋਂ ਅਸੀਂ ਥੋੜ੍ਹਾ ਥੋੜ੍ਹਾ, ਸਾਨੂੰ ਹੋਸ਼ ਆਈ ਆ, ਬੜੇ ਹੋਏ ਹਾਂ। ਜ਼ਾਹਰ ਅਸੀਂ ਵੀ ਦੂਸਰੇ ਸਾਰੇ ਲੋਕਾਂ ਦੀ ਤਰ੍ਹਾਂ ਸਕੂਲ ਗਏ ਹਾਂ, ਪਿੰਡ ਦੇ ਵਿੱਚ ਪ੍ਰਾਇਮਰੀ ਤੱਕ ਸਕੂਲ ਗਏ। ਉਸ ਤੋਂ ਬਾਅਦ ਗੋਜਰੇ MCI ਸਕੂਲ ਆਈ, 6ਵੀਂ ਜਾ ਕੇ ਦਾਖਲ ਹੋ ਗਏ ਹਾਂ। ਲੇਕਿਨ ਦਰਮਿਆਨ 'ਚ ਮੈਟ੍ਰਿਕ ਤੋਂ ਪਹਿਲਾਂ ਹੀ ਤਲੀਮ ਜਿਹੜੀ ਆ ਮੁਕੰਮਲ ਨਹੀਂ ਹੋ ਸਕੀ, ਛੱਡ ਦਿੱਤੀ। ਫਿਰ ਮੈਂ ਤਕਰੀਬਨ 1983 ਦੇ ਵਿੱਚ ਲਾਹੌਰ ਚਲੇ ਗਏ ਜੋਬ ਦੇ ਸਿਲਸਿਲੇ 'ਚ। ਅਮੀਨ ਸਾਹਿਬ, ਅੱਛਾ ਜੀ ਅਮੀਨ ਸਾਹਿਬ, ਇਹ ਦੱਸਿਓ ਤੁਸੀਂ ਕਿਹਾ ਕਿ ਅਸੀਂ ਤਲੀਮ ਹਾਸਲ ਕੀਤੀ ਪਿੰਡੋਂ, ਫਿਰ ਗੋਜਰੇ ਚਲੇ ਗਏ, ਅਤੇ ਚਲੋ ਤਲੀਮ ਤੁਸੀਂ ਮੁਕੰਮਲ ਨਹੀਂ ਕਰ ਸਕੇ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਤੁਸੀਂ ਲਾਹੌਰ ਚਲੇ ਗਏ ਕੰਮ ਦੇ ਸਿਲਸਿਲੇ 'ਚ, ਅਤੇ ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋਗੇ ਤੁਸੀਂ ਕੰਮ ਉੱਥੇ ਕਿਹੜਾ ਸ਼ੁਰੂ ਦੇ ਵਿੱਚ ਕੀਤਾ? ਲਗਮਾਨ, ਮੈਂ ਨਾ ਜਦੋਂ ਗਿਆ ਲਾਹੌਰ ਤਕਰੀਬਨ 1983 ਦੇ ਵਿੱਚ, ਉਦੋਂ ਮੇਰੀ ਉਮਰ ਜਿਹੜੀ ਗੌਰਮੈਂਟ ਜਾਬ ਲਈ ਨਹੀਂ ਸੀ, ਕੰਮ ਸੀ ਉਮਰ ਕੋਈ 6-7 ਸਾਲ ਜਾਂ 8 ਸਾਲ ਮੈਂ ਪ੍ਰਾਈਵੇਟ ਜੋਬ ਕਰਦਾ ਗੁਰਦਾ ਰਿਹਾ ਉੱਥੇ। ਉਸ ਤੋਂ ਬਾਅਦ ਜਦੋਂ ਮੇਰੀ ਏਜ ਪੂਰੀ ਹੋ ਗਈ, ਅੱਲਾ ਤਾਲਾ ਨੇ ਸਬੱਬ ਲਾਇਆ, ਮੈਂ ਗੌਰਮੈਂਟ ਜਾਬ ਦੇ ਵਿੱਚ ਹੈਲਥ ਡਿਪਾਰਟਮੈਂਟ ਭਰਤੀ ਹੋ ਗਿਆ। ਅੱਛਾ ਅਮੀਨ ਸਾਹਿਬ, ਤੁਸੀਂ ਗੌਰਮੈਂਟ ਜਾਬ ਕਿਹੜੇ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਏ ਅਤੇ ਕਿਹੜੇ ਸਾਲ 'ਚ ਹੋਏ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਗਾਈਡ ਕਰ ਦਿਓ ਜੀ। ਲਗਮਾਨ, ਮੈਂ ਕੋਈ 1986 ਦੇ ਵਿੱਚ ਭਰਤੀ ਗੌਰਮੈਂਟ ਜਾਬ 'ਚ ਹੋਇਆ ਅਤੇ ਹੈਲਥ ਡਿਪਾਰਟਮੈਂਟ 'ਚ। ਅੱਛਾ ਜੀ, ਤੁਹਾਡਾ ਮਹਿਕਮਾ ਹੈਲਥ ਵਿੱਚ ਭਰਤੀ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਜਾਬ ਦਾ ਦੌਰਾਨੀਆ ਜ਼ਿਆਦਾ ਲਾਹੌਰ 'ਚ ਗੁਜ਼ਾਰੇ ਜਾਂ ਕਿਸੇ ਦੂਸਰੇ ਸ਼ਹਿਰ 'ਚ ਵੀ ਆਪਣੀ ਜਾਬ ਕੀਤੀ? ਲਗਮਾਨ, ਮੈਂ 1986 ਤੋਂ 1999 ਤੱਕ ਲਾਹੌਰ ਜਾਬ ਕੀਤੀ ਹੈ। ਉਸ ਤੋਂ ਬਾਅਦ ਮੈਂ ਟ੍ਰਾਂਸਫਰ ਹੋ ਕੇ ਆਪਣੇ ਤਹਿਸੀਲ ਗੋਜਰਾ 'ਚ ਆ ਗਿਆ, ਗੋਜਰਾ ਹੋਸਪਿਟਲ, ਸਿਵਲ ਹੋਸਪਿਟਲ ਗੋਜਰਾ। ਅੱਛਾ ਜੀ ਅਮੀਨ ਸਾਹਿਬ, ਇਹ ਦੱਸਿਓ ਕਿ ਤੁਸੀਂ 1999 'ਚ ਗੋਜਰੇ ਆ ਗਏ, ਉਸ ਤੋਂ ਬਾਅਦ ਤੁਸੀਂ ਗੋਜਰੇ ਹੋਸਪਿਟਲ 'ਚ ਹੀ ਜਾਬ ਕੀਤੀ ਹੈ ਜਾਂ ਕਿਸੇ ਗੋਜਰੇ ਦੇ ਵੀ ਗਿਰਦੋਨਵਾ ਤੁਹਾਡਾ ਟ੍ਰਾਂਸਫਰ ਵਗੈਰਾ ਹੋਇਆ ਜੀ? ਲਗਮਾਨ, ਹੋਇਆ ਇਸ ਤਰ੍ਹਾਂ ਵੀ ਸ਼ਾਇਦ ਤੁਹਾਨੂੰ ਅੰਦਾਜ਼ਾ ਹੀ ਆ ਵੀ ਅਸੀਂ ਸਿਆਸੀ ਤੌਰ 'ਤੇ ਵੀ ਥੋੜ੍ਹਾ ਥੋੜ੍ਹਾ ਸਿਆਸੀ ਹਿੱਸਾ ਲੈਂਦੇ ਹਾਂ। ਉਹ ਸਿਆਸਤ ਦੀ ਵਜ੍ਹਾ ਤੋਂ ਮੈਨੂੰ ਥੋੜ੍ਹੀ ਮੁਸ਼ਕਲਾਂ ਵੀ ਆਈਆਂ ਨੌਕਰੀ ਦੇ ਵਿੱਚ। ਉਹ ਫਿਰ ਮੇਰਾ ਖਿਆਲ ਤਕਰੀਬਨ ਕੋਈ 2006 ਦੇ ਵਿੱਚ ਮੈਨੂੰ ਸਿਆਸੀ ਤੌਰ 'ਤੇ ਇੱਥੋਂ ਟ੍ਰਾਂਸਫਰ ਕਰਤਾ ਗਿਆ, ਅਤੇ ਮੈਂ ਫਿਰ ਡਿਸਟ੍ਰਿਕਟ ਝੰਗ ਹੈ, ਬਿਲਕੁਲ ਆਪਣੇ ਨਾਲ ਲੱਗਦਾ ਡਿਸਟ੍ਰਿਕਟ ਝੰਗ, ਉੱਥੇ ਜੋਬ ਕੀਤੀ ਹੈ DHO ਆਫ ਝੰਗ। ਅਮੀਨ ਸਾਹਿਬ, ਤੁਸੀਂ ਆਪਣਾ ਨਾ ਝੰਗ ਤੱਕ ਦਾ ਸਫ਼ਰ ਤਾਂ ਸਾਨੂੰ ਦੱਸਿਆ, ਠੀਕ ਹੈ, ਝੰਗ ਤੋਂ ਅੱਗੇ ਵੀ ਕੋਈ ਸਫ਼ਰ ਹੈਗਾ ਜਾਂ ਝੰਗ ਤੇ ਉੱਥੇ ਖਤਮ ਹੋ ਗਈ ਤੁਹਾਡੀ, ਤੁਸੀਂ ਰਿਟਾਇਰਮੈਂਟ ਲੈ ਲਈ ਜਾਂ ਤੁਸੀਂ ਹਲੇ ਔਨ ਡਿਊਟੀ ਹੋ? ਨਹੀਂ, ਝੰਗ ਤੋਂ ਨਹੀਂ ਲਗਮਾਨ, ਝੰਗ ਤੋਂ ਮੇਰਾ ਸਫ਼ਰ ਅਜੇ ਖਤਮ ਨਹੀਂ ਹੋਇਆ, ਮੇਰੀ ਅਜੇ ਵੀ ਸਰਵਿਸ ਤਕਰੀਬਨ 3 ਸਾਲ ਬਕਾਇਆ ਰਹਿੰਦੀ ਹੈ। ਝੰਗ ਤੋਂ ਵਾਪਸ ਮੈਂ
आ गया फिर गोजरा हॉस्पिटल। उस तो बाद फिर कोई 2016 ਦੇ ਵਿੱਚ ਫਿਰ ਕੋਈ ਹਾਲਾਤ ਅੱਛੇ ਨਹੀਂ ਰਹੇ ਸਿਆਸੀ ਤੌਰ ਤੇ, ਦੁਬਾਰਾ ਫਿਰ ਮੈਂ ਟ੍ਰਾਂਸਫਰ ਹੋ ਗਿਆ ਟੋਬਾ ਚਲੇ ਗਿਆ। ਹੁਣ ਉਸ ਲਗਾਤਾਰ ਟੋਬੇ ਅਜੇ ਤੱਕ ਅੱਲਾ ਦਾ ਸ਼ੁਕਰ ਹੈ ਮੇਰੀ ਜੋਬ ਜਾਰੀ ਹੈ, ਤਕਰੀਬਨ 3 ਸਾਲ ਬਕਾਇਆ ਰਹਿੰਦੀ ਹੈ। ਅੱਛਾ ਮੇਨ ਸਾਹਿਬ, ਮੈਂ ਨਾ ਕੋਈ ਵੱਡੀ ਸਿਆਸਤ ਦੀ ਗੱਲ ਤਾਂ ਨਹੀਂ ਕਰੂੰਗਾ ਤੁਹਾਡੇ ਨਾਲ, ਮੈਂ ਸਿਰਫ ਲੋਕਲ ਲੈਵਲ ਤੇ ਗੱਲ ਕਰੂੰਗਾ ਕਿ ਲੋਕਲ ਲੈਵਲ ਤੇ ਤੁਹਾਨੂੰ ਕਿਹੜਾ ਸਿਆਸਤਦਾਨ ਜ਼ਾਤੀ ਤੌਰ ਤੇ ਪਸੰਦ ਆ। ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ ਕਿ ਨੂਨ ਲੀਗ ਆ, ਪੀਟੀਆਈ ਆ, ਪੀਪਲਸ ਪਾਰਟੀ ਆ, ਡਾਜ਼ਨਟ ਮੈਟਰ, ਉਹਦਾ ਕੋਈ ਮਸਲਾ ਨਹੀਂ। ਨਾ ਮੈਂ ਕੋਈ ਗੱਲ ਕਰਨੀ ਹੈ, ਸਿਰਫ ਇੱਕ ਲੋਕਲ ਲੈਵਲ ਦਾ ਕੋਈ ਸ਼ਖਸੀਅਤ ਪਸੰਦ ਹੋ, ਤੁਸੀਂ ਤੁਹਾਨੂੰ ਕਿਹੜਾ ਬੰਦਾ ਪਸੰਦ ਆ? ਲਗਮਾਨ ਸਾਹਿਬ, ਮੈਂ ਮੇਰੀ ਪਸੰਦ ਦੀ ਗੱਲ ਨਹੀਂ, ਬਲਕਿ ਆਪਣੇ ਗੋਜਰੇ ਸਾਰਿਆਂ ਲਈ ਬੜੀ ਸ਼ਾਨ ਦੀ ਬਾਤ ਆ, ਬੜਾ ਨਾਮ ਗੋਜਰੇ ਪੈਦਾ ਹੋਇਆ। 1988 ਦੇ ਵਿੱਚ ਬੇਨਜ਼ੀਰ ਭੁੱਟੋ ਸ਼ਹੀਦ ਵਜ਼ੀਰ ਆਜ਼ਮ ਸੀ, ਗੋਜਰਾ ਤਸ਼ਰੀਫ ਲੈ ਕੇ ਆਈ। ਮੈਂ ਖੁਦ ਉਸ ਜਿਹੜਾ ਵੀ ਇਜਲਾਸ ਬਲਦੀ ਆ ਗੋਜਰਾ 'ਚ ਮੌਜੂਦ ਸੀ। ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਇਹ ਇਸ, ਉਹਨਾਂ ਨੇ ਸਵਾਲ ਕੀਤਾ ਕਿਸੇ ਛੋਟੀ ਆਸਾਨ ਸਾਹਿਬ ਸੀਗੇ ਐਮ ਪੀ ਉਦੋਂ ਗੋਜਰੇ ਤੋਂ 1993 ਦੇ ਵਿੱਚ, ਇਸ ਗੋਜਰੇ ਤੋਂ ਐਮ ਐਨ ਏ ਕੌਣ ਆ? ਅਤੇ ਉਹਨਾਂ ਨੂੰ ਦੱਸਿਆ ਗਿਆ ਵੀ ਇੱਥੋਂ ਐਮ ਹਮਜ਼ਾ ਐਮ ਐਨ ਏ। ਅਤੇ ਬੀਬੀ ਬੜੀ ਹੈਰਾਨਗੀ ਦੇ ਨਾਲ ਇਹ ਕਹਿ ਰਹੀ ਸੀ ਵੀ ਇਤਨੇ ਛੋਟੇ ਸ਼ਹਿਰ ਦੇ ਵਿੱਚ ਹਮਜ਼ਾ ਸਾਹਿਬ ਇਸ ਸ਼ਹਿਰ ਦੇ ਵਿੱਚ ਰਹਿੰਦੇ, ਐਡੀ ਵੱਡੀ ਸ਼ਖਸੀਅਤ। ਅਤੇ ਹਮਜ਼ਾ ਸਾਹਿਬ ਦਾ ਤਾਂ ਪਾਕਿਸਤਾਨ ਗੋਜਰਾ ਜਿਹੜੀ ਬੁਰੀ ਦੁਨੀਆ ਦੇ ਨਾਂ ਸੀ, ਉਹ ਵੀ ਸਾਡੀ ਮੇਰੀ ਪਸੰਦੀਦਾ ਸ਼ਖਸੀਅਤ ਨੇ ਹਮਜ਼ਾ ਸਾਹਿਬ। ਅਤੇ ਹਮਜ਼ਾ ਸਾਹਿਬ ਜੀ ਤੁਹਾਡੀ ਪਸੰਦੀਦਾ ਸ਼ਖਸੀਅਤ ਹੈ, ਅਤੇ ਉਹ ਤਾਂ ਚਲੋ ਅੱਲਾਹ ਤਾਲਾ ਉਹਨਾਂ ਨੂੰ ਜੰਨਤ ਜਗ੍ਹਾ ਦੇਵੇ, ਉਹ ਇਸ ਦੁਨੀਆ 'ਤੇ ਹੁਣ ਨਹੀਂ ਰਹੇ। ਹੁਣ ਜਿਹੜਾ ਮੌਜੂਦਾ ਦੌਰ ਆ 2024 ਚੱਲਣ ਰਿਹਾ ਜੀ, ਇਹਦੇ ਵਿੱਚ ਤੁਹਾਨੂੰ ਆਪਣਾ ਜ਼ਾਤੀ ਤੌਰ 'ਤੇ ਕਿਹੜੀ ਸਿਆਸੀ ਸ਼ਖਸੀਅਤ ਪਸੰਦ ਆ ਗੋਜਰੇ ਜੀ? ਦੇਖੋ ਜੀ, ਹੁਣ ਮੇਰੀ ਐਫੀਲੇਸ਼ਨ ਵੀ ਹੈ ਇੱਕ ਸਿਆਸੀ ਸ਼ਖਸੀਅਤ ਨਾਲ, ਮੇਰਾ ਜ਼ਾਤੀ ਤਲਕ ਵੀ ਆ। ਅੱਜ ਕੱਲ੍ਹ ਤੁਹਾਡੇ ਹੁਣ ਅੱਜ 16 ਫਰਵਰੀ ਹੈ, 8 ਨੂੰ ਆਪਣੇ ਇਲੈਕਸ਼ਨ ਵੀ ਹੋਏ ਆ, ਇਲੈਕਟਡ ਹੋਏ ਨੇ ਐਮ ਐਨ ਏ ਅਸਾਮਾ ਹਮਜ਼ਾ ਸਾਹਿਬ, ਮੇਰੇ ਪਿਆਰਾ ਭਰਾ ਵੀ ਆ, ਬੜਾ ਹੀ ਅੱਛੀ ਦੋਸਤ ਵੀ ਆ ਮੇਰੀ, ਲੇਕਿਨ ਮੈਨੂੰ ਪਸੰਦ ਵੀ ਹੈ। ਉਸਾਮਾ ਹਮਜ਼ਾ ਸਾਹਿਬ ਦੇ ਬੇਟੇ ਨੇ? ਹਾਂਜੀ ਬੇਟੇ। ਅੱਛਾ ਅਮੀਨ ਸਾਹਿਬ, ਤੁਸੀਂ ਆਪਣਾ ਮੈਨੂੰ ਸਿਆਸੀ ਵੀ ਦੱਸ ਦਿੱਤਾ, ਆਪਣੀ ਕੋਈ ਜਾਬ ਦੇ ਮੁਤਾਲਕ ਵੀ ਦੱਸ ਦਿੱਤਾ, ਆਪਣਾ ਜਿਹੜਾ ਤੁਹਾਡਾ ਪਿੰਡ ਦਾ ਰਹਿਣ ਸਹਿਣ ਸੀ, ਇੰਡੀਆ ਦਾ ਵੀ ਸੀ, ਉਹਦੇ ਬਾਰੇ 'ਚ ਵੀ ਦੱਸ ਦਿੱਤਾ। ਹੁਣ ਸਾਨੂੰ ਦੱਸੋ ਕਿ ਤੁਸੀਂ ਆਪਣੀ ਜਾਬ ਦੇ ਨਾਲ ਕੋਈ ਬਿਜ਼ਨਸ ਵਗੈਰਾ ਵੀ ਕਰਦੇ ਹੋ ਜਾਂ ਬਿਲਕੁਲ ਨੌਕਰੀ ਹੈ? ਲਗਮਾਨ, ਮੈਂ ਛੋਟਾ ਜਿਹਾ ਜ਼ਿਮੀਂਦਾਰਾਂ ਵੀ ਕਰਦਾ ਜਾਬ ਦੇ ਨਾਲ ਨਾਲ, ਅਤੇ ਮੇਰੇ ਲੀਡਰ ਦੇ ਮੁਤਲਕ ਤੁਸੀਂ ਕਿਉਂਕਿ ਜਾਣਦੇ ਹੀ ਹੋ, ਹਮਜ਼ਾ ਸਾਹਿਬ ਜਾਂ ਸਾਮਾ ਸਾਹਿਬ, ਇਹ ਵੀ ਬੜੇ ਮਸ਼ਹੂਰ ਸੀ ਵੀ ਇਹਨਾਂ ਦੀਆਂ ਚੱਕੀਆਂ ਆਉਂਦੀਆਂ ਸੀ, ਅਤੇ ਮੇਰੀ ਵੀ ਛੋਟੀ ਜਿਹੀ ਸ਼ਹਿਰ ਦੇ ਵਿੱਚ ਚੱਕੀ ਹੈ, ਇਸ ਨਿਸਬਤ ਨਾਲ ਮੈਂ ਸ਼ਾਇਦ ਚੱਕੀ ਕਾਰੋਬਾਰ ਕਰ ਰਿਹਾ ਜਿਹੜਾ ਹਮਜ਼ਾ ਸਾਹਿਬ ਕਰਦੇ ਰਹੇ, ਚੱਕੀ ਵੀ ਲਾਈ। ਅੱਛਾ ਅਮੀਨ ਸਾਹਿਬ, ਇਹ ਮਾਸ਼ਾਅੱਲਾ ਬੜੀ ਖੁਸ਼ਾਇਨ ਬਾਤ ਆ ਜੀ, ਮੈਂ ਬੜਾ ਇਹ ਸੁਣ ਕੇ ਖੁਸ਼ ਹੋਇਆ ਕਿ ਤੁਸੀਂ ਜਿਸ ਬੰਦੇ ਨੂੰ ਫਾਲੋ ਕਰਦੇ ਹੋ ਤੁਸੀਂ ਉਹਨਾਂ ਦਾ ਬਿਜ਼ਨਸ ਵੀ ਫਾਲੋ ਕੀਤਾ, ਕਿ ਇਕੱਲਾ ਇਹ ਨਹੀਂ ਕਿ ਉਸ ਬੰਦੇ ਦੀ ਸ਼ਖਸੀਅਤ ਨੂੰ ਫਾਲੋ ਕੀਤਾ, ਤੁਸੀਂ ਕੋਸ਼ਿਸ਼ ਕੀਤੀ ਕਿ ਜਿਹੜਾ ਉਹਨਾਂ ਨੇ ਬਿਜ਼ਨਸ ਕੀਤਾ ਅਸੀਂ ਵੀ ਉਹੀ ਬਿਜ਼ਨਸ ਕਰੀਏ। ਅਤੇ ਮੈਨੂੰ ਥੋੜ੍ਹਾ ਜਿਹਾ ਦੱਸਿਓ ਕਿ ਤੁਸੀਂ ਮਾਸ਼ਾਅੱਲਾ ਜਾਬ ਕਰਦੇ ਹੋ, ਉਹਦੇ ਨਾਲ ਤੁਸੀਂ ਆਪਣਾ ਬਿਜ਼ਨਸ ਕਿੱਦਾਂ ਮੈਨੇਜ ਕਰ ਲੈਂਦੇ ਹੋ? ਲਗਮਾਨ, ਕੁਦਰਤੀ ਤੌਰ 'ਤੇ ਤਾਂ ਹੋ ਗਿਆ ਵੀ ਮੈਂ ਉਹਨਾਂ ਦਾ ਬਿਜ਼ਨਸ ਫਾਲੋ ਕਰ ਰਿਹਾ, ਅਤੇ ਅੱਲਾ ਦੀ ਤਰਫੋਂ ਹੀ ਹੋ ਗਿਆ, ਮੈਂ ਉਹ ਤਾਂ ਬਹੁਤ ਪੁਰਾਣਾ ਕਰ ਰਿਹਾ ਸੀ, ਅਤੇ ਮੈਂ ਤਾਂ ਤਕਰੀਬਨ 4-5 ਸਾਲ ਤੋਂ ਕਰ ਰਿਹਾ, ਅੱਲਾ ਦੀ ਤਰਫੋਂ ਹੀ ਹੋ ਗਿਆ। ਅਤੇ ਮੈਨੇਜ ਮੈਂ ਇਸ ਤਰ੍ਹਾਂ ਕਰਦਾ ਵੀ ਪਾਰਟ ਟਾਈਮ ਮੇਰੇ ਜੋਬ ਹੈ, ਮੁਲਾਜ਼ਮ ਮੈਂ ਰੱਖਿਆ, ਸੁਬਹਾ ਮੈਂ ਦਫ਼ਤਰ ਆਪਣੇ ਆਫਿਸ ਚਲ ਜਾਂਦਾ, ਵਾਪਸੀ ਆ ਕੇ ਫਿਰ ਆਪਣਾ ਕਾਰੋਬਾਰ ਦੇਖਦਾ। ਅੱਛਾ ਅਮੀਨ ਸਾਹਿਬ, ਮਾਸ਼ਾਅੱਲਾ ਸਾਰੀਆਂ ਗੱਲਾਂ ਹੋ ਗਈਆਂ, ਬਿਜ਼ਨਸ ਵੀ ਕਰ ਲਿਆ, ਨੌਕਰੀ ਵੀ ਕਰ ਲਈ ਚੰਗੀ ਮਾੜੀ, ਸਿਆਸਤ ਵੀ ਕਰ ਲਈ, ਤੁਰ ਫਿਰ ਵੀ ਲਏ, ਪਾਕਿਸਤਾਨ ਦੇ ਸ਼ਹਿਰ ਵੀ ਦੇਖ ਲਏ। ਨਹੀਂ ਉਹ ਤੁਸੀਂ ਹੁੰਦੇ ਤਾਂ ਗੈਰ ਸਿਆਸੀ ਹੋ, ਚਲੋ ਬੰਦਾ ਥੋੜ੍ਹੀ ਮੋਟੀ ਦਿਲਚਸਪੀ ਤਾਂ ਰੱਖਦਾ ਵਾ। ਬਾਕੀ ਮਾਸ਼ਾਅੱਲਾ ਸ਼ਾਦੀ ਵੀ ਤੁਹਾਡੀ ਹੋਈ ਆ, ਅਤੇ ਆਪਣਾ ਕੋਈ ਮੈਨੂੰ ਦੱਸੋ ਕਿ ਤੁਹਾਡੇ ਮਾਸ਼ਾਅੱਲਾ ਕਿੰਨੇ ਬੱਚੇ ਨੇ ਅਤੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ ਜੀ? ਲਗਮਾਨ, ਮੇਰੀ ਸ਼ਾਦੀ 2004 'ਚ ਹੋਈ ਹੈ, ਅਤੇ ਅੱਲਾਹ ਤਾਲਾ ਨੇ ਮੈਨੂੰ 3 ਬੱਚੇ ਦਿੱਤੇ ਨੇ, 2 ਬੇਟੇ ਆ, 1 ਬੇਟੀ ਹੈ। ਬੜਾ ਬੇਟਾ ਜਿਹੜਾ ਉਹ FSC ਕਰ ਰਿਹਾ, ਬੇਟੀ ਜਿਹੜੀ ਆ ਉਹ 9th 'ਚ ਹੈ, ਛੋਟਾ ਬੇਟਾ ਜਿਹੜਾ 7th 'ਚ। ਅੱਛਾ ਮਾਸ਼ਾਅੱਲਾ 3 ਬੱਚੇ ਨੇ ਜੀ, ਜਿਹੜੇ 2 ਬੇਟੇ ਨੇ ਤੁਹਾਡੇ ਜੀ, ਉਹਨਾਂ ਦੇ ਵਿੱਚੋਂ ਕਿਹੜਾ ਬੇਟਾ ਜਿਹੜਾ ਤੁਹਾਡੇ ਨਾਲ ਜ਼ਿਆਦਾ ਅਟੈਚ ਆ, ਜਾਂ ਤੁਹਾਡੇ ਵਾਲੀਆਂ ਆਦਾਤ ਉਹਦੇ ਵਿੱਚ ਪਾਈਆਂ ਜਾਂਦੀਆਂ, ਉਹ ਬੜੇ ਬੇਟੇ 'ਚ ਪਾਈਆਂ ਜਾਂਦੀਆਂ ਜਾਂ ਛੋਟੇ ਬੇਟੇ 'ਚ ਪਾਈਆਂ ਜਾਂਦੀਆਂ? ਬੱਚੇ ਤਾਂ ਲਗਮਾਨ ਸਾਰੇ ਅੱਛੇ ਹੁੰਦੇ ਮਾਂ ਬਾਪ ਲਈ, ਲੇਕਿਨ ਜ਼ਾਹਰ ਆ ਮੈਂ ਕਿਉਂਕਿ ਮੈਂ ਵੀ ਘਰ ਦੇ ਵਿੱਚ ਜਦੋਂ ਛੋਟੇ, ਮੇਰੇ ਤੋਂ ਬੜੇ ਭਾਈ ਸੀ, ਮੈਂ ਛੋਟਾ ਸੀ, ਅਤੇ ਮੇਰੇ ਵਾਲਦਨ ਮੈਨੂੰ ਬਹੁਤ ਪਿਆਰ ਕਰਦੇ ਇਹ ਛੋਟਾ ਹੋਣ ਦੀ ਵਜ੍ਹਾ ਤੋਂ, ਅਤੇ ਮੈਂ ਵੀ ਛੋਟਾ, ਮੇਰਾ ਬੇਟਾ ਕੁਦਰਤੀ ਤੌਰ 'ਤੇ, ਤੁਸੀਂ ਵੀ ਸਾਰੇ ਦੇਖਦੇ ਹੋ, ਉਹ ਜ਼ਿਆਦਾ ਮੇਰੇ ਨਾਲ ਅਟੈਚ ਹੈ।
ਮਾਸ਼ਾਅੱਲਾ ਸਾਡੇ ਤਾਂ ਤੁਸੀਂ ਮੁਹੱਲੇ ਦੇ ਹੋ। ਤੁਸੀਂ ਮੁਹੱਲੇ ਦੇ ਤਾਂ ਹੈਗੇ ਹੋ, ਬੱਚਿਆਂ ਦੇ ਵਿੱਚ ਨਾ ਤਫਰੀਕ ਕਰਦੇ ਰਹੋ ਵੀ ਤੁਹਾਡੇ ਬਾਬਾ ਨੇ ਆਹ ਕਹਿਤਾ ਤੇ ਤੁਸੀਂ ਫਲਾਂ ਪਿਆਰਾ ਫਲਾਣਾ ਨੇ। ਨਹੀਂ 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 ਮਾਸ਼ਾਅੱਲਾ ਬੱਚੇ ਤੁਹਾਡੇ ਵਾਲੀ ਗੱਲ ਆ ਕਿ ਸਾਰਿਆਂ ਨੂੰ ਪਿਆਰ ਕਰਦੇ ਹੋ। ਨਹੀਂ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਨੇ, ਬਾਕੀ ਇਹ 'ਚ ਕੋਈ ਸ਼ੱਕ ਨਹੀਂ ਕਿਸੇ ਇੱਕ ਬੱਚੇ ਨਾਲ ਜ਼ਿਆਦਾ ਉਨਸ ਹੁੰਦੀ ਆ, ਜ਼ਿਆਦਾ ਮੁਹੱਬਤ ਹੁੰਦੀ ਆ, ਅਤੇ ਉਹ ਅੱਲਾ ਖੈਰ ਕਰੇ ਜੀ ਮਾਸ਼ਾਅੱਲਾ ਤੁਹਾਡੇ ਆਪਣੇ ਛੋਟੇ ਬੇਟੇ ਨਾਲ ਵਾ, ਅਤੇ ਅੱਛੀ ਬਾਤ ਆ ਜੀ। ਅਤੇ ਵੱਡਾ ਵੀ ਮਾਸ਼ਾਅੱਲਾ ਬੜਾ ਪਿਆਰਾ ਵਾ ਤੁਹਾਡਾ ਬੇਟਾ ਜੀ। ਅਤੇ ਬਾਕੀ ਤੁਸੀਂ ਮਾਸ਼ਾਅੱਲਾ ਹੁਣ ਗਾਂ ਕੀ ਆਫਟਰ ਰਿਟਾਇਰਮੈਂਟ ਕੀ ਸੋਚਿਆ ਵਾ, ਕੋਈ ਨਵਾਂ ਬਿਜ਼ਨਸ ਜਾਂ ਕੋਈ ਸਿਆਸਤ 'ਚ ਕੋਈ ਇੱਕ ਕਦਮ ਅੱਗੇ ਲੈ ਕੇ ਜਾਣਾ, ਉਹਦੇ ਬਾਰੇ ਕੋਈ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ। ਲਕਮਾਨ ਮੈਂ ਜੇ ਅੱਲਾਹ ਤਾਲਾ ਨੇ ਮੌਕਾ ਦਿੱਤਾ ਜੀ ਤਾਂ ਜ਼ਿੰਦਗੀ ਦੇ ਨਾਲ ਹੈ ਨਾ ਜੀ, ਅੱਲਾਹ ਨੇ ਮੌਕਾ ਦਿੱਤਾ ਰਿਟਾਇਰਮੈਂਟ ਤੋਂ ਬਾਅਦ ਜਿਹੜਾ ਮੈਂ ਕਾਰੋਬਾਰ ਕਰ ਰਿਹਾ ਇਨਸ਼ਾਅੱਲਾ ਇਹਨੂੰ ਕੋਸ਼ਿਸ਼ ਕਰਾਂਗਾ ਥੋੜ੍ਹਾ ਜਿਹਾ ਵਸੀਹ ਕਰਨ ਦਾ। ਹੁਣ ਤਾਂ ਮੇਰੇ ਕੋਲ ਕੋਈ ਟਾਈਮ ਨਹੀਂ ਹੁੰਦਾ ਹੈਗਾ, ਮੈਂ ਕੰਮ ਟਾਈਮ ਦੇ ਸਕਦਾ, ਅਤੇ ਇਹਨੂੰ ਇਨਸ਼ਾਅੱਲਾ ਇਹਦੇ ਵਿੱਚ ਇਜ਼ਾਫਾ ਕਰਨ ਦੀ ਕੋਸ਼ਿਸ਼ ਕਰਾਂ, ਅੱਲਾਹ ਤਾਲਾ ਵਿੱਚ ਹੀ ਬਰਕਤ ਪਾਏਗਾ ਇਨਸ਼ਾਅੱਲਾ। ਇਹ ਇਨਸ਼ਾਅੱਲਾ ਅੱਲਾਹ ਖੈਰ ਕਰੇ, ਅਗਰ ਤੁਹਾਡੀ ਨੀਅਤ ਸਾਫ਼ ਆ ਕਿਸੇ ਵੀ ਕੰਮ 'ਚ ਤਾਂ ਅੱਲਾਹ ਤਾਲਾ ਬਰਕਤ ਪਾਉਂਦਾ ਵਾ। ਅਤੇ ਬਾਕੀ ਹਾਂ, ਜਿਹੜਾ ਤੁਸੀਂ ਸਵਾਲ ਕੀਤਾ ਸਿਆਸਤ ਦਾ, ਸਿਆਸਤ ਨਾਲ ਨਹੀਂ ਮੇਰਾ ਕੋਈ ਵੋਟ ਪਾਉਣ ਦੀ ਹੱਦ ਤੱਕ ਹੀ ਤੱਲਕ ਹੈ, ਬਾਕੀ ਸਿਆਸਤ 'ਚ ਮੈਂ ਹਿੱਸਾ ਨਹੀਂ ਲਵਾਂਗਾ। ਮੈਂ ਇਨਸ਼ਾਅੱਲਾ ਅੱਲਾਹ ਨੇ ਮੌਕਾ ਦਿੱਤਾ ਆਪਣਾ ਕਾਰੋਬਾਰ। ਅੱਛਾ, ਮੈਂ ਸੋਚਦਾ ਸੀ ਕਿ ਆਫਟਰ ਰਿਟਾਇਰਮੈਂਟ ਸ਼ਾਇਦ ਤੁਸੀਂ ਕੋਈ ਇਹ ਜਿਹੜੇ ਕੋਈ ਚਾਰ ਕਦਮ ਪਿੱਛੇ ਸੀ ਉਹਨਾਂ ਨੂੰ ਕੋਈ ਜ਼ਰਾ ਚੁੱਕ ਕੇ ਅੱਗੇ ਲੈ ਕੇ ਜਾਓ, ਕਿ ਸਿਆਸਤ ਦੇ ਵਿੱਚ ਥੋੜ੍ਹਾ ਜਿਹਾ ਪਿੰਡ ਲੈਵਲ 'ਚ ਆਪਣਾ ਕੋਈ ਥੋੜ੍ਹਾ ਜਿਹਾ ਜੋਹਰ ਦਿਖਾਓ, ਅਤੇ ਉਹ ਤੁਸੀਂ ਦੱਸਤਾ ਕਿ ਨਹੀਂ ਦਿਖਾਉਣਾ। ਇਹ ਨਹੀਂ ਦਿਖਾਉਣ ਦੀ ਵਜ੍ਹਾ ਕੀ ਹੈ? ਹੁਣ ਲਕਮਾਨ ਉਹ ਇਨਸ਼ਾਅੱਲਾ ਸਿਆਸਤ ਦੇ ਜੋਹਰ ਹੁਣ ਤੁਸੀਂ ਛੋਟੇ ਹੋ, ਤੁਹਾਡਾ ਦੌਰ ਆਉਣ ਵਾਲਾ, ਉਹ ਤੁਸੀਂ ਲੜੋਗੇ, ਅਸੀਂ ਤੁਹਾਨੂੰ ਸਪੋਰਟ ਕਰਾਂਗੇ ਇਨਸ਼ਾਅੱਲਾ। ਚਲੋ ਜੀ, ਮਾਸ਼ਾਅੱਲਾ ਮਿਹਰਬਾਨੀ ਤੁਹਾਡੀ ਕਿ ਤੁਸੀਂ ਸਾਨੂੰ ਇੰਨੀ ਇੱਜ਼ਤ ਬਖਸ਼ੋਗੇ ਇਨਸ਼ਾਅੱਲਾ ਇਨਸ਼ਾਅੱਲਾ। ਅੱਛਾ ਅਮੀਨ ਸਾਹਿਬ, ਤੁਸੀਂ ਮੈਨੂੰ ਆਪਣੀ ਜ਼ਿੰਦਗੀ ਦਾ ਕੋਈ ਅੱਛਾ ਕਿੱਸਾ ਜਾਂ ਕੋਈ ਅੱਛੀ ਬਾਤ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਹੋ, ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਹੋ ਕਿ ਲੋਕ ਸੁਣਨ ਉਹਤੇ ਅਮਲ ਕਰਨ, ਅਤੇ ਉਹ ਜੇ ਕੋਈ ਅਗਰ ਹੈਗੀ ਹੈ ਤਾਂ ਉਹਨੂੰ ਸਾਡੇ ਨਾਲ ਸ਼ੇਅਰ ਕਰੋ ਜੀ। ਲਕਮਾਨ, ਮੈਂ ਆਪਣੀ ਜ਼ਿੰਦਗੀ ਦਾ ਇਹ ਸ਼ੇਅਰ ਕਰਨਾ ਚਾਹੁੰਦਾ ਵੀ ਮੈਂ ਬੜਾ ਕੀ ਕਿਹਾ ਜਾ ਸਕਦਾ ਵੀ ਬੜਾ ਸਖਤ ਮਜ਼ਾਜ ਸੀ ਜਾਂ ਬੜਾ ਲੜਾਕਾ ਟਾਈਪ ਸੀ, ਲੇਕਿਨ ਇੱਕ ਅੱਲਾਹ ਦੇ ਵਲੀ ਦੇ ਨਾਲ ਮੇਰਾ ਬੈਠਣਾ ਉੱਠਣਾ ਹੋਇਆ, ਉਹਨਾਂ ਦੇ ਨਾਲ ਬਹਿਣ ਖਲੋਣ ਦੀ ਵਜ੍ਹਾ ਨਾਲ ਮੈਨੂੰ ਅੱਲਾਹ ਤਾਲਾ ਨੇ ਬੜੀ ਚੇਂਜ ਦਿੱਤੀ ਹੈ। ਮਾਸ਼ਾਅੱਲਾ, ਬਹੁਤ ਜ਼ਿਆਦਾ ਚੇਂਜ ਦਿੱਤੀ ਆ ਮੇਰੇ 'ਚ, ਉਹਦੇ ਵਿੱਚ ਆਜ਼ੀ ਆ ਗਈ ਆ। ਬਸ ਮੈਂ ਨਾ ਜਦੋਂ ਵੀ ਉਹ ਦੇਖਦਾ ਟਾਈਮ ਜਦੋਂ ਆਉਂਦਾ ਤਾਂ ਮੈਂ ਬਹੁਤ ਪਰੇਸ਼ਾਨ ਹਾਂ, ਅੱਜ ਕੱਲ੍ਹ ਉਹ ਇਸ ਦੁਨੀਆਂ 'ਤੇ ਨਹੀਂ ਹੈਗੇ, ਅਤੇ ਬੜੇ ਮੌਜ਼ਾਦ ਆ ਮੇਰੇ ਉਹਨਾਂ ਦੇ, ਬੜੇ ਅਹਿਸਾਨਾਤ ਆ, ਮੈਂ ਉਹਨਾਂ ਨੂੰ ਬਹੁਤ ਮਿਸ ਕਰਦਾ ਹਾਂ। ਔਰ ਉਹ ਬਹੁਤ ਥੋੜ੍ਹਾ ਸਾਥ ਰਿਹਾ ਮੇਰਾ ਉਹਨਾਂ ਦਾ, ਲੇਕਿਨ ਮੈਂ ਦੱਸ ਨਹੀਂ ਸਕਦਾ ਕੀ ਕੁਛ ਹੋਇਆ ਉੱਥੇ ਉਸ ਦੌਰ ਦੇ ਵਿੱਚ। ਉਹਨਾਂ ਨਾਲ ਮੇਰੀ ਜ਼ਿੰਦਗੀ ਜਿੰਨੀ ਦੇਰ ਰਹੇ ਨੇ ਨਾ, ਅੱਲਾਹ ਦਾ ਬੜਾ ਸ਼ੁਕਰ ਆ, ਕਿਸੇ ਕੰਮ ਦੀ ਕੋਈ ਪਰੇਸ਼ਾਨੀ ਨਹੀਂ ਸੀ, ਕੋਈ ਮਸਲਾ ਨਹੀਂ ਸੀ। ਉਹਨਾਂ ਦੀ ਇੱਕ ਕਮੀ ਹੈ ਜਿਹੜੀ ਵਾਲਦਿਆਂ ਤੋਂ ਬਾਅਦ ਜਿਹੜੀ ਪੂਰੀ ਨਹੀਂ ਹੋ ਸਕਦੀ। ਅਮੀਨ ਸਾਹਿਬ, ਤੁਹਾਡਾ ਕਹਿਣ ਦਾ ਮਕਸਦ ਹੈ ਕਿ ਅੱਲਾਹ ਦੇ ਜਿਹੜੇ ਨੇਕ ਬੰਦੇ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ? ਹਾਂਜੀ, ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ, ਅਮਲ ਕਰਨਾ ਚਾਹੀਦਾ ਵਾ। ਲਕਮਾਨ ਸਾਹਿਬ, ਮੈਂ ਹੁਣ ਵੀਡੀਓ ਦੇ ਵਿੱਚ ਤਾਂ ਬਹੁਤ ਲੋਕ ਸ਼ਾਇਦ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ ਜੇ ਮੈਂ ਤੁਹਾਨੂੰ ਉਹਨਾਂ ਦੇ ਮੌਜ਼ਾ ਦੱਸਣ ਲੱਗਾਂ, ਲੇਕਿਨ ਇਕੱਲਿਆਂ ਬੈਠ ਕੇ ਕਿਤੇ ਮੈਨੂੰ ਪੁੱਛਣਾ ਫਿਰ ਤੁਹਾਨੂੰ ਪਤਾ ਚੱਲ ਜਾਏਗਾ ਵੀ ਇਹ ਵੀ ਇੱਕ ਦੁਨੀਆ ਹੈ, ਔਰ ਇਹੀ ਹੀ ਇੱਕ ਦੁਨੀਆ ਹੈ। ਜਦੋਂ ਤੁਸੀਂ ਕਿਸੇ ਅੱਲਾਹ ਵਾਲੇ ਦੇ ਕੋਲ ਬੈਠਦੇ ਹੋ ਨਾ, ਫਿਰ ਹੀ ਬੰਦਾ ਸਹੀ ਇਨਸਾਨ ਬਣਦਾ, ਫਿਰ ਹੀ ਪਤਾ ਚੱਲਦਾ। ਉਹ ਬੈਠਦੇ ਹੁੰਦੇ ਸੀ, ਅਸੀਂ ਜਿੱਥੇ ਵੀ ਬੈਠਣਾ ਉਹਨਾਂ ਨੇ ਹਮੇਸ਼ਾ ਗਰੀਬ ਬੰਦੇ, ਗੰਦੇ ਮੰਦੇ ਬੰਦੇ, ਉਹਨਾਂ ਨੂੰ ਕੋਲ ਬਿਠਾਉਣਾ, ਉਹਨਾਂ ਨੂੰ ਖਾਣਾ ਖਿਲਾਉਣਾ, ਉਹਨਾਂ ਨੂੰ ਚਾਹ ਪਿਲਾਉਣੀ, ਖਿਦਮਤ ਕਰਨੀ। ਅਸੀਂ ਲੋਕ ਤਾਂ ਉਹਨਾਂ ਦੇ ਨਾਲ ਬੈਠ ਵੀ ਨਹੀਂ ਸਕਦੇ ਜਿਹਨਾਂ ਲੋਕਾਂ ਨੂੰ ਬੈਠਾਉਂਦੇ ਸਨ। ਉਸ ਤੋਂ ਬਾਅਦ ਤੁਸੀਂ ਹੁਣ ਆਉਂਦੇ ਹੋ, ਦੇਖਦੇ ਹੋ, ਬੈਠਦਾ ਮੈਂ ਵੀ, ਤੁਸੀਂ ਵੀ ਬੈਠਦੇ ਹੋ ਮੇਰੇ ਨਾਲ, ਇਹ ਸ਼ਾਇਦ ਉਹਨਾਂ ਤੋਂ ਅਤਾਰ ਮਿਲੀ ਹੈ, ਅਤੇ ਅੱਲਾਹ ਤਾਲਾ ਸਾਨੂੰ ਇਹ ਖਿਦਮਤ ਦਾ ਮੌਕਾ ਦਿੱਤਾ ਹੈ। ਨਹੀਂ ਮਾਸ਼ਾਅੱਲਾ ਜੀ, ਤੁਹਾਡਾ ਅਖਲਾਕ ਬਹੁਤ ਅੱਛਾ ਜੀ, ਅਤੇ ਇਹ ਜਿਹੜੀ ਵੀ ਅਤਾ ਹੈ ਨਾ, ਜੋ ਵੀ ਅੱਲਾਹ ਤਾਲਾ ਨੇ, ਅੱਲਾਹ ਤਾਲਾ ਤੋਂ ਬਾਅਦ ਮੈਂ ਇਹ ਸਮਝਦਾ ਉਹ ਬਜ਼ੁਰਗ ਜਿਹੜੇ ਉਹਨਾਂ ਦੀਆਂ ਅਨਾਇਤ ਹੈ, ਅੱਲਾਹ ਤਾਲਾ ਨੇ ਬੜਾ ਕਰਮ ਕੀਤਾ। ਮੈਂ ਜੋ ਕੁਛ ਵੀ ਹਾਂ, ਜੋ ਕੁਛ ਤੁਸੀਂ ਦੇਖਦੇ, ਜਿਸ ਤਰ੍ਹਾਂ ਆਪਾਂ ਬੈਠਦੇ ਸਾਰੇ ਦੋਸਤ, ਇਹ ਸ਼ਾਇਦ ਉਹਨਾਂ ਦੀ ਅਨਾਇਤ ਹੈ ਜਿਹੜੀ ਸਾਨੂੰ ਮਿਲੀ। ਅੱਲਾਹ ਤਾਲਾ ਦੇ ਜਿਹੜੇ ਨੇਕ ਬੰਦੇ ਹੁੰਦੇ ਆ ਨਾ ਜੀ, ਇਹਨਾਂ ਦੀ ਮਾਸ਼ਾਅੱਲਾ ਅੱਲਾਹ ਤਾਲਾ ਆਪਣੀ ਸਾਰਿਆਂ ਦੀ ਰਹਿਮਤ ਕਰੇ, ਉਹਨਾਂ ਦੇ ਕਰਾਮਾਤ ਹੁੰਦੀਆਂ ਨੇ, ਲੋਕ ਜਿਹੜੇ ਕੋ ਉਹਨਾਂ ਨੂੰ ਸਮਝਣ ਵਾਲੇ ਉਹਨਾਂ ਤੋਂ ਮੁਸਤਫੀਦ ਵੀ ਹੁੰਦੇ ਨੇ। ਅਤੇ ਬਾਕੀ ਅਸੀਂ ਦੁਆ ਕਰਦੇ ਹਾਂ ਸਾਰੇ, ਤੁਸੀਂ ਕਿਤੇ ਇਕੱਲੇ ਬੈਠੋ ਮੇਰੇ ਨਾਲ, ਤੁਹਾਨੂੰ ਮਜ਼ਾ ਆਏਗਾ ਗੁਫਤਗੂ ਮੈਂ ਤੁਹਾਨੂੰ ਜਦੋਂ ਕਰਾਂਗਾ, ਤੁਹਾਨੂੰ ਪਤਾ ਲੱਗੇਗਾ ਵੀ ਕਿਹੜੀ ਦੁਨੀਆ ਹੈ ਔਰ ਅਸਲ ਇਹੀ ਦੁਨੀਆ। ਇਨਸ਼ਾਅੱਲਾ ਅੱਲਾਹ ਖੈਰ ਕਰੇ ਜੀ, ਕਿਉਂ ਨਹੀਂ ਅਸੀਂ ਤੁਹਾਡੇ ਨਾਲ ਇਕੱਲੇ ਬੈਠ ਕੇ ਇਸ ਮੌਜੂਦ 'ਤੇ ਲਾਜ਼ਮੀ ਗੁਫਤਗੂ ਕਰਾਂਗੇ, ਅਸੀਂ ਤਾਂ ਵੈਸੇ ਵੀ ਤੁਹਾਡੇ ਨਾਲ ਬੈਠਦੇ ਰਹੀਦਾ ਵਾ। ਬਾਕੀ ਇਸ ਮੌਜੂਦ 'ਤੇ ਤੁਸੀਂ ਕਦੇ ਗੱਲ ਹੀ ਨਾ ਆਪਣੀ ਹੋਈ, ਹੁਣ ਇਨਸ਼ਾਅੱਲਾ ਕਿਤੇ ਮੇਰੇ ਨਾਲ ਬੈਠਣਾ ਫਿਰ ਮੈਂ ਤੁਹਾਨੂੰ ਦੱਸਾਂ। ਇਨਸ਼ਾਅੱਲਾ ਜੀ, ਇਨਸ਼ਾਅੱਲਾ।
ਅਮੀਨ ਸਾਹਿਬ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਟਾਈਮ 'ਚ ਸਾਨੂੰ ਟਾਈਮ ਦਿੱਤਾ ਜੀ, ਅਤੇ ਬਹੁਤ ਮਿਹਰਬਾਨੀ ਜੀ। ਬਾਕੀ ਸਾਡਾ ਅੱਜ ਦਾ ਪੋਡਕਾਸਟ ਹੋਇਆ ਜੀ ਇੱਥੇ ਖਤਮ। ਅਸੀਂ ਇਨਸ਼ਾਅੱਲਾ ਅਗਲੇ ਪੋਡਕਾਸਟ ਦੇ ਵਿੱਚ ਨਵੇਂ ਮਹਿਮਾਨ ਦੇ ਨਾਲ ਨਵੀਆਂ ਗੱਲਾਂ ਲੈ ਕੇ ਹਾਜ਼ਰ ਹੋਵਾਂਗੇ। ਟੇਕ ਕੇਅਰ, ਅੱਲਾ ਹਾਫਿਜ਼।